वाहेगुरु जी का खालसा, वाहेगुरु जी की फतेह। अज आपां तुहाडे सामने लै गए हैं जी बलां वाली पग दी वीडियो। जिन्हें वीर चा देख रहे हैं सारे वीर चा उत्ते स्वागत करते हैं। तो पहला लड़ आपां सिर दे सेंटर चो लिया अगे लड़ नूं, अद्धी अख ते अद्धी गल ढक के लगा देना है। तो अगला लड़ जो आपां लगाउणा है, अगला लड़ बैक तों दब के फ्रंट ते लिया के लड़ नूं इक वार खोलना है। तो खोलण तों बाद हेठां तों लै के लड़ दे हाफ तक आपां हल्के हल्के बल पा लैणे। तो बल पाउण तों बाद जिथे पहले लड़ दे बल खत्म होए सी उत्थे आपां दूजे लड़ दे बल स्टार्ट करके लड़ आपां लगा देना है जी। तो अगला लड़ लगाना जो आपां तीसरा लड़ भी उसे लड़ दे थोड़ा जिहा हेठां तों लिया के लड़ नूं अख तक खोल लेना है। खोलण तों बाद अख तक फ्रंट तों लिया के लड़ नूं खोल लेना है। जिवें आपां दूसरे लड़ दे विच बल पाए सी उस तरीके नाल लड़ दे विच बल पा के नोक तों दब के लड़ नूं लगा देना है। सो जिन्हें भी चैनल देख रहे हैं सारे वीरां चैनल उत्ते स्वागत करते हैं जी। जिन्हें वीरां ने चैनल सबसक्राइब नहीं किया सब तो पहले सबसक्राइब कर लो। जिन्हें वीरां ने चैनल सबसक्राइब कर लो उन्हां दा बहुत बहुत धन्यवाद जी। बिल्कुल घट टाइम दे विच ते आसान तरीके नाल बल पाउण दी कोशिश की गई है। सो सारे जाने वध तों वध सपोर्ट करियो। अगला लड़ बैक तों दब के लिया के फ्रंट तक अख तक खोलना। तो खोलण तों बाद अंगूठे ते उंगलियां नाल सारे लड़ दे विच आपां बल पा लैणे। ते बल पाउण तों बाद अंगूठे ते उंगलियां नाल बलां नूं संघणे कर लैणा है। संघणे करन दे नाल बलां दी अपनी बनावट सुंदर हो जाती है ते होर भी ज़्यादा अपने बल वधिया दिखण लगदे ने। ते हुण शेप नूं सैट कर लैणा है। बिल्कुल गोलाई शेप दे विच आपां पग बन्ननी आ। बाज दे नाल उपरले पेचां दी भी आपां सफाई कर लैणी है नाल दी नाल। ते हेठां दी भी जिथे आपां बल पाए ने उत्थों भी सूई दे नाल भी तुहानूं सैट करके दिखावांगे कि किस तरीके नाल बलां नूं आपां सैट करना। हुण आपां बिल्कुल सिंपल तरीके नाल बल पाते जिन्ने काए उन्ने सैट करके बलां नूं आपां लगाता है जी। ते बाद विच सैट करांगे कि किस तरीके नाल सैट करनी उह वी दस्सांगे। वीडियो नूं पूरी देखो ते बलां वाली पग नूं आसान तरीके नाल सिखो। अंगूठे ते उंगलियां नाल बल चक के लड़ नूं लगाउणा है। बल चकण दे तुसीं तरीका देख लिया, बिल्कुल सिंपल तरीका वरत्या गया। होर भी वीडियो ने बलां वाली पग दियां सो टाइम लगा के बनियां गईयां ने ते तरीका होर अपनाया गया है। ते अज आपां तरीका भी अलग है ते बिल्कुल घट टाइम दे विच आपां पग बन्नी। तकरीबन 8 मिनट दे विच प्रॉपर करती पग। ਚੰਗੀ ਤਰ੍ਹਾਂ ਬੈਕ ਤੋਂ ਲੜ ਨੂੰ ਸਾਫ਼ ਕਰਕੇ ਲਿਆਉਂਦੇ ਆ ਫਰੰਟ 'ਤੇ ਲਿਆ ਕੇ ਅੰਗੂਠੇ 'ਤੇ ਉਂਗਲੀਆਂ ਨਾਲ ਬਲ ਪਾ ਲੈਣੇ। ਅਤੇ ਬਲ ਪਾਉਣ ਤੋਂ ਬਾਅਦ ਬਿਲਕੁਲ ਗੋਲਾਈ ਦੀ ਵਿੱਚ ਸ਼ੇਪ ਦੇ ਵਿੱਚ ਲੜ ਨੂੰ ਆਪਾਂ ਲਗਾਉਣਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਿਲਕੁਲ ਗੋਲਾਈ ਦੀ ਸ਼ੇਪ ਦੇ ਵਿੱਚ ਆਪਾਂ ਲੜ ਜੋ ਲਗਾਇਆ ਹੈ। ਸੋ ਹੁਣ ਆਪਾਂ ਉੱਪਰਲੇ ਪਿੱਛਾਂ ਦੀ ਸਫਾਈ ਨਾਲ ਦੀ ਨਾਲ ਕਰ ਲਈਏ। ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਆ ਸੋ ਜਿੱਥੋਂ ਕਿਤੋਂ ਲੱਗਦਾ ਕਿ ਰਹਿ ਗਏ ਨੇ ਆਪਾਂ ਉੱਥੋਂ ਵੀ ਦੁਬਾਰਾ ਤੋਂ ਸਫਾਈ ਕਰ ਲੈਣੀ ਹੈ ਜੀ। ਅਤੇ ਫਰੰਟ ਤੋਂ ਲਿਆ ਕੇ ਸਫਾਈ ਕਰ ਲੈਣੀ ਹੈ। ਹੁਣ ਅੰਗੂਠੇ ਅਤੇ ਉਂਗਲੀਆਂ ਨਾਲ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੇ ਬਲਾਂ ਨੂੰ ਅੰਗੂਠੇ ਅਤੇ ਉਂਗਲੀਆਂ ਨਾਲ ਸੰਘਣੇ ਕਰ ਲੈਣਾ ਹੈ। ਸੰਘਣੇ ਕਰਨਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿੰਨੇ ਸੁੰਦਰ ਹੋਈ ਜਾ ਰਹੇ ਨੇ ਬਲ। ਅਤੇ ਹੁਣ ਆਪਾਂ ਸੰਘਣੇ ਕਰਨ ਤੋਂ ਬਾਅਦ ਹੱਥ ਦੇ ਨਾਲ ਆਪਾਂ ਸੂਈ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਬਲਾਂ ਨੂੰ ਆਪਾਂ ਸੈੱਟ ਕਰ ਰਹੇ ਹਾਂ ਜੀ। ਸੋ ਤੁਸੀਂ ਵੀ ਇਹ ਤਰੀਕਾ ਅਪਣਾ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਇਸ ਤਰੀਕਾ ਬੈਸਟ ਹੈ ਤਾਂ ਤੁਸੀਂ ਵੀ ਆਪਣੀ ਜੋ ਪੱਗ ਦੇ ਵਿੱਚ ਇਹ ਤਰੀਕਾ ਅਪਣਾ ਸਕਦੇ ਹੋ। ਸਾਰੀ ਪੱਗ ਬਿਲਕੁਲ ਸਿੰਪਲ ਤਰੀਕੇ ਨਾਲ ਬੰਨ੍ਹੀ ਗਈ ਹੈ। ਸੋ ਉਮੀਦ ਕਰਦੇ ਹਾਂ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋਗੇ, ਸਾਰੇ ਵੀਰਾਂ ਤੱਕ ਪਹੁੰਚਾਓਗੇ ਕਿ ਉਹਨਾਂ ਨੂੰ ਵੀ ਮੌਕਾ ਮਿਲੇ ਸਿੱਖਣ ਦਾ ਬਲਾਂ ਵਾਲੀ ਪੱਗ ਗੋਲਾਈ ਸ਼ੇਪ ਦੇ ਵਿੱਚ। ਸੋ ਹੁਣ ਆਪਾਂ ਬਲ ਪਾ ਲਏ ਨੇ ਅਤੇ ਪੱਗ ਨੋਕ ਤੋਂ ਬਿਲਕੁਲ ਦੱਬ ਕੇ ਆਪਾਂ ਗੋਲਾਈ ਦੇ ਵਿੱਚ ਕੀਤੀ ਹੈ। ਤੁਸੀਂ ਦੇਖ ਰਹੇ ਹੋ ਬਿਲਕੁਲ ਤਿੱਖੀ ਨਹੀਂ ਹੈਗੀ ਨੋਕ ਤੋਂ ਪੱਗ। ਅਤੇ ਹੁਣ ਆਪਾਂ ਨੱਕ ਦੀ ਸਿਹਤ ਜਿੱਥੇ ਲੜ ਲਗਾਇਆ ਲਾਸਟ 6ਵਾਂ ਲੜ, ਇਸ ਦੇ ਬਿਲਕੁਲ ਹੇਠਾਂ ਆਪਾਂ
ਪੱਗ ਪੈ ਲਗਾਉਣਾ ਤੇ ਗੂਠੇ ਤੇ ਉਂਗਲੀਆਂ ਦੇ ਨਾਲ ਲੜ ਨੂੰ ਫਰੰਟ ਤੋਂ ਦੱਬ ਕੇ ਉੱਥੇ ਪੱਗ ਪੈ ਲਗਾ ਲੈਣਾ ਤੇ ਲਾਸਟ ਲਗਾਉਣਾ ਜੋ ਬੈਕ ਤੋਂ ਦੋਨਾਂ ਪਾਸੋਂ ਮੋੜ ਕੇ ਲਿਆ ਕੇ ਹਾਫ ਉੱਪਰ ਅਤੇ ਹਾਫ ਹੇਠਾਂ ਤੋਂ ਮੋੜ ਕੇ ਫਰੰਟ 'ਤੇ ਲਿਆ ਕੇ ਲੜ ਨੂੰ ਪੂਰੀ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਅਤੇ ਬੈਕ ਤੋਂ ਚੌੜਾਈ ਦੇ ਵਿੱਚ ਲਿਆਉਂਦੇ ਫਰੰਟ 'ਤੇ ਆ ਕੇ ਚੌੜਾਈ ਬਿਲਕੁਲ ਘੱਟ ਕਰ ਦੇਣੀ ਹੈ ਅਤੇ ਬਾਜ ਦੇ ਨਾਲ ਜੋ ਉੱਪਰ ਜੋ ਵਲ ਪੈ ਜਾਂਦੇ ਨੇ ਉਹਨੂੰ ਸਾਫ਼ ਕਰ ਲੈਣਾ ਹੈ। ਜਿੱਥੇ ਪੱਗ ਪਹਿਲੇ ਲਗਾਇਆ ਸੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੁੱਠੇ 'ਤੇ ਉਂਗਲੀਆਂ ਨਾਲ ਉੱਥੋਂ ਮੋੜ ਦੇਣਾ ਹੈ। ਮੋੜਨ ਦੇ ਨਾਲ ਆਪਾਂ ਬਿਲਕੁਲ ਥੋੜ੍ਹੀ ਜਿਹੀ ਚੌੜਾਈ ਦੇ ਵਿੱਚ ਕਰਕੇ ਲੜ ਨੂੰ ਜਿੱਥੋਂ ਮੋੜਿਆ ਲੜ ਆਪਾਂ ਲਗਾ ਦੇਣਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕੋ ਕਿੰਨੇ ਸੁੰਦਰ ਤਰੀਕੇ ਨਾਲ ਆਪਣੀ ਦਸਤਾਰ ਸਜਾਈ ਗਈ ਹੈ ਜੀ। ਸੋ ਉੱਪਰ ਵੀ ਪੱਗ ਪੈ ਲਗਾ ਲੈਣਾ, ਉੱਪਰ ਪੱਗ ਪੈ ਲਗਾਉਣ ਦੇ ਨਾਲ ਆਪਣਾ ਲੜ ਢਿੱਲਾ ਨਹੀਂ ਹੁੰਦਾ ਜਾਂ ਲਹਿੰਦਾ ਨਹੀਂ। ਹੁਣ ਆਪਾਂ ਦੁਬਾਰਾ ਫਿਰ ਤੋਂ ਸੂਈ ਦੇ ਨਾਲ ਸੈੱਟ ਕਰ ਲੈਣੇ ਨੇ, ਜਿੱਥੋਂ ਲੱਗਦਾ ਕਿ ਆਪਾਂ ਨੂੰ ਨਹੀਂ ਸੈੱਟ ਆਏ ਉੱਥੋਂ ਆਪਾਂ ਸੈੱਟ ਕਰ ਲੈਣੇ। ਹੁਣ ਸੈੱਟ ਕਰਨਾ ਹੈ ਜੋ ਬੈਗ ਤੋਂ ਲੜ ਨੂੰ ਉੱਪਰ ਚੱਕ ਕੇ ਸਾਰਾ ਫਰੰਟ 'ਤੇ ਆ ਕੇ ਅਤੇ ਲੈਫਟ ਸਾਈਡ ਤੋਂ ਰਾਈਟ ਸਾਈਡ ਤੋਂ ਚੰਗੀ ਤਰ੍ਹਾਂ ਸਿਰ ਨੂੰ ਕਵਰ ਕਰ ਲੈਣਾ ਅਤੇ ਕਵਰ ਕਰਨ ਤੋਂ ਬਾਅਦ ਬਾਜ ਦੇ ਨਾਲ ਆਪਾਂ ਸੈੱਟ ਢਕਾਂਗੇ ਜੀ। ਸੋ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅਤੇ ਕਮੈਂਟ ਕਰਕੇ ਦੱਸਣਾ ਕਿ ਪੱਗ ਕਿੱਦਾਂ ਦੀ ਲੱਗੀ ਅਤੇ ਲਾਈਕ ਜ਼ਰੂਰ ਕਰਨਾ ਜੀ। ਤੁਹਾਡੇ ਇੱਕ ਸ਼ੇਅਰ ਦੇ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ, ਇਸ ਦੇ ਨਾਲ ਅਸੀਂ ਹੋਰ ਨਵੀਆਂ ਤੋਂ ਨਵੀਆਂ ਸੁੰਦਰ ਸੁੰਦਰ ਦਸਤਾਰਾਂ ਜਿਹੜੀਆਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਹੁਣ ਸਿਰ ਆਪਣਾ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਟਕਿਆ ਗਿਆ ਹੈ। ਹੁਣ ਆਪਾਂ ਕੋਈ ਬਰੀਕੀ ਸੈਟਿੰਗ ਆਪਣੀ ਪੱਗ ਦੇ ਵਿੱਚ ਰਹਿ ਗਈ ਆ ਉਹ ਕਰ ਲੈਣੀ ਹੈ ਅਤੇ ਬੈਕ ਦੇ ਪਿੱਛੇ ਸਫਾਈ ਕਰ ਲੈਣੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਇੱਕ ਸਬਸਕ੍ਰਾਈਬਰ ਕਰਨ ਦੇ ਨਾਲ ਤੁਹਾਨੂੰ ਸਾਡੀਆਂ ਕਿੰਨੀਆਂ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹਿੰਦੀ ਹੈ ਅਤੇ ਵੱਖਰੇ ਵੱਖਰੇ ਤਰੀਕੇ ਨਾਲ ਤੁਸੀਂ ਦਸਤਾਰਾਂ ਸਿੱਖ ਸਕਦੇ ਹੋ ਸਾਡੇ ਚੈਨਲ ਤੋਂ। ਅਤੇ ਬੈਕ ਵਾਲਾ ਲੜ ਦੋਨਾਂ ਪਾਸੋਂ ਮੋੜ ਕੇ ਲੜ ਨੂੰ ਆਪਾਂ ਲਗਾ ਲੈਣਾ ਹੈ ਜੀ। ਤੁਸੀਂ ਅੱਗੇ ਵੀਡੀਓ ਦੇਖੀਆਂ ਹੋਣਗੀਆਂ ਤਕਰੀਬਨ 10 ਮਿੰਟ ਤੋਂ ਘੱਟ ਨਹੀਂ ਹੁੰਦੀ ਵੀਡੀਓ, ਅੱਜ ਆਪਾਂ 8 ਮਿੰਟ ਦੇ ਵਿੱਚ ਪੱਗ ਪ੍ਰੋਪਰ ਕਰਤੀ ਹੈ ਸਾਰੀ। ਸੋ ਉੱਪਰਲੇ ਪੇਜ ਆਪਣੇ ਕਿੰਨੇ ਸਫਾਈ ਦੇ ਵਿੱਚ ਆਏ ਨੇ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਜੀ। ਅਸੀਂ ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਨਾਲ, ਬੈਕ ਤੋਂ ਵੀ ਪੱਗ ਦਿਖਾਤੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।